स्नीकर मार्केट किन्नी भी डाउन चली जाए, एयर जॉर्डन 1s ਦਾ क्रेज किन्ना भी खत्म हो जाए, फिर भी ਇਹੋ ਜਿਹਾ ਕਲਰ ਵੀ ਇੱਕ ਲਾਂਚ ਹੋ ਜਾਏਗਾ ਕਿ ਜਿਹਨੂੰ ਤੁਸੀਂ ਮਿਸ ਨਹੀਂ ਕਰਨਾ ਚਾਹੋਗੇ। ਕਰਦੇ ਹਾਂ ਫਿਰ ਗੱਲ ਇੰਟਰੋ ਤੋਂ ਬਾਅਦ। The curious singer. ਅੱਜ ਗੱਲ ਕਰਾਂਗੇ 에ਅਰ ਜਾਰਡਨ 1 ਲੋ ਮੋਕਾ ਦੀ, ਜਿਹੜੇ ਲਾਂਚ ਹੋਏ ਲਾਸਟ ਵੀਕ ਔਨ ਨਾਈਕੀ ਸਨੀਕਰਸ ਐਪ ਫॉर $140 ਕਾਫੀ ਦੇਰ ਤੋਂ ਇਸ ਸਨੀਕਰ ਦੀ ਵੇਟ ਸੀ, ਕਿਉਂਕਿ ਜਿਹੜਾ ਇਹਦਾ ਹਾਈਟ ਆਫ ਵਰਜ਼ਨ ਹੈ ਨਾ ਉਹ ਆਲਰੇਡੀ $400 ਤੱਕ ਪਹੁੰਚ ਚੁੱਕਿਆ ਹੈ। ਤੇ ਆਜੋ ਫਿਰ ਕਰਦੇ ਹਾਂ ਅਨਬਾਕਸਿੰਗ ਤੇ ਨਾਲ ਹੀ ਰਿਵਿਊ ਵੀ ਕਰਾਂਗੇ। The sneaker comes in black and mocha Air Jordan box with branding on top and description label on the side. ਹੁਣ ਕੱਢਦੇ ਹਾਂ sneaker ਨੂੰ ਬਾਹਰ and this is it. ਮਟੀਰੀਅਲ ਤੇ ਕਲਰਵੇ ਦੀ ਜੇ ਗੱਲ ਕਰੀਏ ਤਾਂ ਤੁਹਾਨੂੰ ਯਾਦ ਹੋਏਗਾ ਆਪਾਂ ਰਿਵਿਊ ਕੀਤਾ ਸੀਗਾ Air Jordan 1 Low UNC. It comes with same color scheme but with just one difference. Instead of powder blue, it has mocha color at the back. It comes with black leather mudguard, white leather toe box, white leather side panel, black leather swoosh. The only difference it has is the suede material on the back panel and that is of mocha color. Then it has nylon sock liner which is black in color, black insole, black leather eyelets, black flat laces, white nylon tongue and black nylon tongue tab. For the midsole, they have used slightly sail color and black outsole. ਮੇਰੀ ਓਪੀਨੀਅਨ ਹੈ ਕਿ ਫਾਲ ਚੱਲ ਰਹੀ ਹੈ, ਵਿੰਟਰਸ ਆਉਣ ਵਾਲੀਆਂ ਨੇ ਤੇ 에ਅਰ ਜਾਰਡਨ 1 ਦਾ ਇਸ ਤੋਂ ਵਧੀਆ ਕਲਰਵੇ ਨਹੀਂ ਹੋ ਸਕਦਾ ਇਸ ਸੀਜ਼ਨ ਲਈ। 에ਅਰ ਜਾਰਡਨ 1 ਦੀ ਘਟਦੀ ਹਾਈਪ ਹੀ ਇੱਕੋ ਇੱਕ ਰੀਜ਼ਨ ਹੈ ਕਿ ਇਹ ਸਨੀਕਰ ਹੱਲੇ ਵੀ ਨਾਈਕੀ ਤੇ ਅਵੇਲੇਬਲ ਹੈ। ਫਿਰ ਵੇਟ ਕਾਦੀ, ਪਹੁੰਚੋ ਫਿਰ ਨਾਈਕੀ ਸਨੀਕਰਸ ਐਪ ਤੇ। ਤੁਹਾਨੂੰ ਅੱਜ ਦਾ ਇਹ ਰਿਵਿਊ ਕਿਵੇਂ ਦਾ ਲੱਗਿਆ ਤੁਸੀਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵੀਡੀਓ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਐਂਡ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੇ ਰਿਵਿਊ ਦੇ ਵਿੱਚ, ਤਦ ਤੱਕ ਲਈ ਧੰਨਵਾਦ। ਸਤਿ ਸ੍ਰੀ ਅਕਾਲ।